ਨਹੀਂ ਮੈਨੂੰ ਤਾਂ ਖੰਘ ਜੀ ਛਿੜੀ ਜਾਂਦੀ ਮੇਰਾ ਗਲਾ ਖਰਾਬ ਹੋ ਗਿਆ ਇਹਨਾਂ ਨੂੰ ਕਹਾਂ ਦਵਾਈ ਲਿਆ ਲੈਣਗੇ ਨਹੀਂ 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 ਮੈਨੂੰ ਕੋਸਾ ਜਿਹਾ ਪਾਣੀ ਕਰਕੇ ਲਿਆ ਦੇ ਬਸ ਉਹਨਾਂ ਠੀਕ ਹੋ ਜੂਗਾ ਮੈਂ ਹੁਣੇ ਲੈ ਕੇ ਆਉਂਦੀ ਹਾਂ ਮੈਂ ਆਹ ਕੀ ਲਿਖਿਆ ਹੈ ਗਲਾ ਖਰਾਬ ਜ਼ੁਕਾਮ ਸਿਰ ਦਰਦ ਬੁਖਾਰ ਇਹਨਾਂ ਸਾਰਿਆਂ ਦੇ ਨਾਲ ਜਾਨਲੇਵਾ ਬਿਮਾਰੀਆਂ ਲੱਗਣ ਦਾ ਡਰ ਹੈ ਮੇਰਾ ਵੀ ਗਲਾ ਖਰਾਬ ਹੈ ਜ਼ੁਕਾਮ ਹੈ ਸਿਰ ਦਰਦ ਆ ਇਹਦਾ ਸਾਰਾ ਕੁਛ ਮੇਰੇ ਨਾਲ ਹੀ ਮਿਲਦਾ ਹੈ ਮੈਂ ਤਾਂ ਪੈਂਦੀ ਹਾਂ ਮੈਨੂੰ ਤਾਂ ਡਰ ਲੱਗਦਾ ਹੋ ਹੋ ਮੰਮੀ ਆ ਪਾਣੀ ਲੈ ਕੇ ਸੀ ਕੀ ਗੱਲ ਹੋ ਗਈ ਤੁਸੀਂ ਤਾਂ ਪੈ ਹੀ ਗਏ ਮੇਰਾ ਤਾਂ ਗਲਾ ਜ਼ਿਆਦਾ ਦੁਖਣ ਲੱਗ ਗਿਆ ਮੈਨੂੰ ਤਾਂ ਸਾਹ ਨਹੀਂ ਆਉਂਦਾ ਮੈਨੂੰ ਤਾਂ ਲੱਗਦਾ ਮੇਰੇ ਗਲੇ ਅੰਦਰ ਸੋਜ ਹੀ ਆ ਗਈ ਮੈਨੂੰ ਤਾਂ ਲੱਗਦਾ ਮੇਰੇ ਬਹੁਤ ਵੱਡਾ ਨੁਕਸ ਪੈ ਗਿਆ ਅੰਦਰ ਮੰਮੀ ਤੁਸੀਂ ਟੈਨਸ਼ਨ ਨਾ ਲਓ ਮੈਂ ਇਹਨਾਂ ਨੂੰ ਕਹਿਣੀ ਇਹ ਦਵਾਈ ਲੈ ਕੇ ਆਉਂਦੇ ਆ ਆ ਪਾਣੀ ਪਿਆ ਜੇ ਪੀਣਾ ਹੋਇਆ ਇਹ ਮੈਂ ਜਦਾਂ ਫੋਨ 'ਚ ਦੇਖਿਆ ਮੈਨੂੰ ਤਾਂ ਡਰੇ ਲੱਗਣ ਲੱਗ ਗਿਆ ਮੈਨੂੰ ਲੱਗਦਾ ਮੇਰੇ ਅੰਦਰੋਂ ਅੰਦਰ ਹੀ ਕੁਛ ਬਣੇ ਨਾ ਜਾਵੇ ਗਲੇ 'ਚ ਮੈਂ ਤਾਂ ਬਹੁਤ ਡਰਦੀ ਹਾਂ ਸਾਰੇ ਲੱਛਣ ਉਹੀ ਨੇ ਜਿਹੜਾ ਕੁਛ ਫੋਨ ਦੇ ਵਿੱਚ ਆ ਮੰਮਾ ਉਹਦਾ ਫੋਨ ਆਇਆ ਸੀ ਮੈਂ ਦੋਰਾ ਮੈਨੂੰ ਆ ਦਵਾਈ ਲੈ ਕੇ ਆਇਆ ਤੁਹਾਡੀ ਕਿਹਦੇ ਤੋਂ ਲੈ ਕੇ ਆਇਆ ਆ ਮੋੜ ਤੇ ਜਿਹੜਾ ਸੱਗੂ ਡਾਕਟਰ ਆ ਉਹ ਤੋਂ ਲੈ ਕੇ ਆਇਆ ਮੈਂ ਉਹਦੇ ਤੋਂ ਪਹਿਲਾਂ ਵੀ ਦਵਾਈ ਲੈ ਕੇ ਆਈ ਹਾਂ ਮੈਨੂੰ ਕੋਈ ਫਰਕ ਨਹੀਂ ਪਿਆ ਮੰਮੀ ਪਤਾ ਕਿੰਨਾ ਵਧੀਆ ਡਾਕਟਰ ਆ ਉਹ ਆ ਮੌਸਮ ਬਦਲਦਾ ਤਾਂ ਕਰਕੇ ਤੁਹਾਨੂੰ ਐਂ ਲੱਗਦਾ ਹੁਣ ਤਿੰਨ ਚਾਰ ਦਿਨ ਤਾਂ ਲੱਗਣਗੇ ਠੀਕ ਉਹਨੂੰ ਉਹ ਮੈਨੂੰ ਤਾਂ ਐਂ ਲੱਗੀ ਜਾਂਦਾ ਮੇਰੇ ਗਲੇ 'ਚ ਕੁਛ ਬਣ ਗਿਆ ਉਹ ਗਲੇ 'ਚ ਕਹਾਂ ਤੁਹਾਡੇ ਪਹਾੜ ਬਣ ਗਿਆ ਮਾੜਾ ਜਿਹਾ ਖੰਘਾ ਮਾੜਾ ਜਿਹਾ ਜ਼ੁਕਾਮ ਆ ਗਲੇ 'ਚ ਬਣ ਗਿਆ ਉਹ ਮੇਰੇ ਤਾਂ ਪਾਣੀ ਦੀ ਘੁੱਟ ਨਹੀਂ ਅੰਦਰ ਨਿਗਰਦੀ ਰੋਟੀ ਟੁੱਕ ਦਾ ਇੱਕ ਪਾਸੇ ਰਹਿ ਗਿਆ ਉਹ ਮੰਮੀ ਕੁਛ ਤਲਿਆ ਮਲਿਆ ਹੋਇਆ ਖਾ ਲਿਆ ਹੋਣਾ ਤਾਂ ਗਲਾ ਪੱਕ ਗਿਆ ਹੋਣਾ ਹੌਲੀ ਹੌਲੀ ਫਰਕ ਪੈ ਜਾਊਗਾ ਉਹ ਤੂੰ ਕਹਿੰਦਾ ਫਰਕ ਜੇ ਕੋਈ ਭਿਆਨਕ ਬਿਮਾਰੀ ਨਿਕਲ ਗਈ ਫੇਰ ਕਿੱਥੇ ਦੀ ਗੱਲ ਕਿੱਥੇ ਪਹੁੰਚਾਈ ਜਾਂਦੇ ਹੋ ਆ ਦਵਾਈ ਖਾਓਗੇ ਆਪਣੇ ਆਪ ਗਲਾ ਠੀਕ ਹੋ ਜਾਊਗਾ ਕਿੱਥੇ ਐਵੇਂ ਮਾਰਦੀ ਆ ਉਹ ਮੈਂ ਤਾਂ ਬਾੜੀ ਔਖੀ ਆ ਤੂੰ ਮੇਰੀ ਤਕਲੀਫ ਨਹੀਂ ਸਮਝਦਾ ਉਹ ਯਾਰ ਮੰਮੀ ਇੰਨਾ ਵਹਿਮ ਸਮਝਾ ਸਮਝਾ ਥੱਕ ਗਿਆ ਯਾਰ ਮੈਂ ਖਮਾਰਾ ਮੈਂ ਲੈ ਲਈ ਮੰਮੀ ਦਵਾਈ ਆ ਪਈ ਆ ਸਵਾਹ ਲਈ ਆ ਕਹਿੰਦੀ ਮੇਰੇ ਗਲੇ 'ਚ ਨੁਕਸ ਪੈ ਗਿਆ ਤੂੰ ਸਮਝਾ ਕੇ ਦੇਖ ਲਾ ਉਹ ਮੰਮੀ ਤੁਹਾਡਾ ਨਾ ਗਲਾ ਖਰਾਬ ਹੋਇਆ ਉਹ ਵੀ ਮੌਸਮ ਬਦਲ ਰਿਹਾ ਤਾਂ ਕਰਕੇ ਆ ਜੇ ਬਾਲੀ ਗੱਲ ਆ ਤੈਨੂੰ ਬਾਲਾ ਹੀ ਵਹਿਮ ਪੈ ਗਿਆ ਆਪਾਂ ਡਾਕਟਰ ਦੇ ਲੈ ਚੱਲਦੇ ਆ ਉਹ ਕੋਈ ਫਾਇਦਾ ਨਹੀਂ ਡਾਕਟਰ ਦੇ ਜਾਣ ਦਾ ਦੋ ਤਿੰਨ ਦਿਨ ਹੋ ਗਏ ਮੈਨੂੰ ਦਵਾਈ ਖਾਣ ਤੋਂ ਜੇ ਫਰਕ ਪੈਣਾ ਹੁੰਦਾ ਉਹਦੇ ਨਾਲੇ ਪੈ ਜਾਂਦਾ ਤੁਸੀਂ ਸਕੈਨ ਕਰਵਾਈ ਆ ਤੁਹਾਡੀ ਅੱਖਾਂ 'ਚ ਸਕੈਨਰ ਫਿੱਟ ਆ ਬਈ ਅੱਖਾਂ ਕੱਢ ਕੇ ਗਲੇ 'ਚ ਲੈ ਕੇ ਵੀ ਦੇਖ ਵੀ ਬਣਿਆ ਹੋਇਆ ਮੇਰੇ ਕੁਛ ਮੈਂ ਹੈਰਾਨ ਆ ਯਾਰ ਕਿੰਨੇ ਵਹਿਮ ਕਰਦੇ ਹੋ ਤੁਹਾਨੂੰ ਕਿਹਾ ਕਿਹਨੇ ਆ ਮੈਂ ਤਾਂ ਫੋਨ ਤੇ ਦੇਖਿਆ ਸੀ ਜੇ ਗਲਾ ਖਰਾਬ ਹੋਵੇ ਜਾਂ ਖੰਘ ਹੋਵੇ ਵੀ ਗਲੇ 'ਚ ਗੁੰਬੜ ਹੋ ਸਕਦਾ ਮੈਂ ਫੋਨ ਤੇ ਤਾਂ ਮੰਮੀ ਐ ਵੀ ਕਹਿੰਦੇ ਸੀ 2020 ਦੇ ਵਿੱਚ ਦੁਨੀਆ ਖਤਮ ਹੋ ਜੂਗੀ ਹੋ ਗਈ ਮੈਂ ਹੈਰਾਨ ਆ ਯਾਰ ਕਿੱਥੇ ਸੋਚ ਆ ਤੁਹਾਡੀ ਇੰਨਾ ਵਹਿਮ ਜਿਹੜਾ ਕੁਛ ਆਉਂਦਾ ਮੋਬਾਈਲ ਤੇ ਮੰਨ ਲੈਂਦੇ ਹੋ ਵੀ ਹਾਂ ਸੱਚ ਹੈ ਸੱਚ ਹੈ ਤੁਸੀਂ ਮਨ ਦੇ ਵਿੱਚ ਇੰਨਾ ਕੁ ਵਹਿਮ ਪਾਲ ਲਿਆ ਜੇ ਨਹੀਂ ਵੀ ਕੋਈ ਬਿਮਾਰੀ ਹੈਗੀ ਤਾਂ ਤਾਂ ਵੀ ਬਿਮਾਰੀ ਹੋ ਜਾਣੀ ਆ ਤੁਹਾਨੂੰ ਪਤਾ ਵੀ ਮਨ ਆਪਣਾ ਕਿੰਨਾ ਸਟਰੋਂਗ ਆ ਦਿਮਾਗ ਕਿੰਨਾ ਸਟਰੋਂਗ ਆ ਵੀ ਚੰਗੀ ਤੋਂ ਚੰਗੀ ਬਿਮਾਰੀ ਆ ਜਿਹੜੀ ਉਹਨੂੰ ਠੀਕ ਕਰ ਦਿੰਦਾ ਤੇ ਜੇ ਬਿਮਾਰੀ ਨਹੀਂ ਹੈਗੀ ਮਨ ਦੇ ਵਿੱਚ ਵਹਿਮ ਆ ਗਿਆ ਵੀ ਬਿਮਾਰੀ ਆ ਤਾਂ ਬੰਦਾ ਸੱਚੀ ਬਿਮਾਰ ਹੋ ਜਾਂਦਾ ਹੁਣ ਸਾਰਾ ਕੁਛ ਮੈਂ ਹੀ ਬੋਲੀ ਜਾਵਾਂ ਤੂੰ ਵੀ ਬੋਲ ਲਾ ਕੁਛ ਹੁਣ ਮੈਂ ਦੱਸੋ ਕੀ ਕਹਾਂ ਹਾਂ ਜਿਹੜਾ ਕੁਛ ਕਹਾਂ ਮੈਂ ਹੀ ਕਹਾਂ ਹਨਾ ਗੋਡੇ 'ਚ ਦਰਦ ਹੁੰਦਾ ਗਰੀਸ ਮੁੱਕ ਗਈ ਗਰਦਨ ਦੁਖਣ ਲੱਗ ਗਈ ਮੈਨੂੰ ਤਾਂ ਸਰਵਾਈਕਲ ਹੋ ਗਿਆ ਜੇ ਢਿੱਡ ਦੁਖਣ ਲੱਗ ਗਿਆ ਮੇਰੇ ਤਾਂ ਪੱਥਰੀ ਬਣ ਗਈ ਅੱਧਾ ਯਾਰ ਜੇ ਲੱਛਣ ਮਾੜਾ ਮੋਟਾ ਮਿਲਦਾ ਵਾ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਹਾਨੂੰ ਉਹੀ ਬਿਮਾਰੀ ਹੋ ਗਈ ਜੇ ਢਿੱਡ ਦੁਖਦਾ ਇਹ ਵੀ ਹੋ ਸਕਦਾ ਕਿਤੇ ਗੈਸ ਬਣੀ ਹੋਵੇ ਇਹਦਾ ਗਰਦਨ ਲੈ ਕੇ ਬਹਿ ਜਾਣਗੇ ਆ ਗਰਦਨ ਦੇ ਵਿੱਚ ਆ ਦੋ ਦੋ ਸਿਰਾਣੇ ਲੈ ਕੇ ਬਹਿੰਦੇ ਹੋ ਉੱਚਾ ਸਿਰਾਣਾ ਰੱਖਣ ਦੇ ਨਾਲ ਵੀ ਤਾਂ ਗਰਦਨ ਦੁਖਣ ਲੱਗ ਜਾਂਦੀ ਆ ਫਿਰ ਗੋਡਿਆਂ ਦਾ ਫੜ ਕੇ ਬਹਿ ਜਾਣਗੇ ਆ ਗੋਡੇ ਜਿਹੜੇ ਨੇ ਉਮਰ ਦੇ ਹਿਸਾਬ ਨਾਲ ਪ੍ਰੋਬਲਮ ਆਈ ਜਾਂਦੀ ਹੈ ਮਾੜੀ ਮੋਟੀ ਐਵੇਂ ਆਪਣੇ ਕੋਲੋਂ ਨਾ ਬਿਮਾਰੀ ਆਪਣਾ ਹੀ ਚੱਲਿਆ ਕਰੋ ਤੁਹਾਨੂੰ ਬਿਮਾਰੀ ਨਹੀਂ ਹੈਗੀ ਵਹਿਮ ਆ ਆ ਜਦੋਂ ਦਾ ਮੈਂ ਬੋਲਣ ਲੱਗਿਆ ਜਦੋਂ ਦਾ ਆ ਕੇ ਖੜੀ ਆ ਇੱਕ ਵਾਰ ਨਹੀਂ ਖੰਘ ਗਈ ਕਿੱਥੇ ਗਈ ਖੰਘ ਵਹਿਮ ਛੱਡ ਦੋ ਯਾਰ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ ਅੱਧੀਆਂ ਤਾਂ ਵਹਿਮ ਦੇ ਨਾਲ ਹੋ ਜਾਂਦੀਆਂ ਨੇ ਮੈਨੂੰ ਬਿਮਾਰੀ ਹੋ ਗਈ ਮੈਨੂੰ ਬਿਮਾਰੀ ਹੋ ਗਈ ਕੋਈ ਬਿਮਾਰੀ ਨਹੀਂ ਆ ਸਟਰੋਂਗ ਰੱਖੋ ਕੋਈ ਬਿਮਾਰੀ ਨਹੀਂ ਹੁੰਦੀ